ਅਸਲਾਮ ਵਾਲੇਕਮ ਜੀ, ਉਮੀਦ ਕਰ ਰਹੇ ਤੁਸੀਂ ਸਾਰੇ ਠੀਕ ਠਾਕ ਹੋ ਤੁਸੀਂ ਖਾਟ ਵਿੱਚ। ਅੱਜ ਤੁਹਾਨੂੰ ਪਾਪ ਗੱਲਾਂ ਮੰਡੀ ਦਾ ਫਰੈਸ਼ ਰੇਟ ਦੇਣੇ। ਮੁੱਜੀ ਬੜੀ ਆ ਰਹੀ ਹੈ, ਗੰਦਮ ਘੱਟ ਗਈ ਹੈ ਅਤੇ ਮੱਕੀ ਬੜੀ ਆ ਰਹੀ ਹੈ। ਹਾਲਾਂਕਿ ਬਾਰਿਸ਼ ਪਈ ਹੈ ਲੇਕਿਨ ਫਿਰ ਵੀ ਦੜ ਜਿਹੜੀ ਮੱਕੀ ਆ ਰਹੀ ਅਤੇ ਮੁੰਜੀ ਵੀ ਆ ਰਹੀ। ਚੱਲਣੇ ਅੱਗੇ ਚੈੱਕ ਕਰਨੇ ਬੋਲੀਆਂ ਅਤੇ ਤੁਹਾਨੂੰ ਰੇਟ ਦੇਣੇ, ਗੰਦਮ ਦਾ ਵੀ, ਮੁੰਜੀ ਦਾ ਵੀ ਅਤੇ ਮੱਕੀ ਦਾ ਵੀ ਫਰੈਸ਼। ਹਾਂਜੀ, ਅਤੇ ਬਾਰਿਸ਼ ਨੇ ਜਨਾਬ ਪ੍ਰੋਗਰਾਮ ਜਿਹੜਾ ਉਹ ਵਾੜ ਛੱਡਿਆ। ਮਕਈ ਦਾ ਰੇਟ 100-200 ਰੁਪਏ ਡੇ ਅੱਜ ਤੁਹਾਨੂੰ ਦਿੰਦੇ ਹਾਂ ਰੇਟ ਮਕਾਈ ਦਾ ਤਕਰੀਬਨ ਬਾਰਿਸ਼ ਦੀ ਵਜ੍ਹਾ ਤੋਂ 1850 ਤੋਂ ਲੈ ਕੇ 1970 ਰੁਪਏ ਤੱਕ ਜਿਹੜਾ ਮਕਈ ਦਾ ਰੇਟ ਚੱਲ ਰਿਹਾ। ਸੁੱਕੀ ਟਰਾਂਚ ਦਾ 1970 ਰੁਪਏ, ਇੱਕ ਡੇਰੀ ਵਿਕੀ ਹੈ 2020 ਰੁਪਏ ਪਰ ਉਹ ਨਿੱਕੀ ਆਈ, ਐਡੀ ਵੱਡੀ ਕੋਈ ਨਹੀਂ ਆਈ। ਉਸ ਬਾਅਦ ਰੇਟ ਜਿਹੜਾ 1850 ਤੋਂ ਲੈ ਕੇ ਅਤੇ 1950-1960 ਤੱਕ ਜਿਹੜਾ ਜਾ ਰਿਹਾ। ਗੰਦਮ ਦਾ ਜਿਹੜਾ 2700 ਰੁਪਏ ਰੇਟ ਲੱਗਿਆ ਜਾਂ ਨਿੱਕੀ ਇੱਕ ਡੇਰੀ ਦਾ। ਐਵੇਂ ਆਵਾਮ ਆਉਂਦੀ ਹੈ, ਚਾਰ ਚਾਰ ਹਜ਼ਾਰ ਨੂੰ ਕਣਕ ਵਿਕਦੀ ਪਈ, ਕੁਛ ਵੀ ਨਹੀਂ। 2700-2250 ਨੂੰ ਕਣਕ ਵਿਕਦੀ ਬਸ। ਆਹ ਸਾਡੀ ਮੰਡੀ ਦਾ ਹਾਲ ਹੈ। ਬਾਰਿਸ਼ ਥੋੜ੍ਹੀ ਆਉਂਦੀ, ਚਿੱਕੜ ਜ਼ਿਆਦਾ ਵੱਜਦਾ। ਚੈੱਕ ਕਰੋ ਆਹ ਹਾਲ ਹੈ ਮੰਡੀ ਦਾ। ਇੱਥੇ ਬੰਦੇ ਬਿਮਾਰ ਹੀ ਹੋਣੇ ਨੇ, ਹੋਰ ਕੀ ਹੋਣਾ। ਹਰ ਬਾਜ਼ਾਰ ਵਿੱਚ ਹੀ ਐਵੇਂ ਗੰਦ ਵੱਜਿਆ। ਕੀ ਕਰਦੇ ਪੈਰ ਠੀਕ ਹੈ।